सूरा सो पहचानिए जो लरे दीन के हेत, पुरजा पुरजा कट मरे कबहू न छाडे खेत। महान शहीदां नूं संत जरनैल सिंह खालसा पिंडरां वाले, अमर शहीद भाई अमरीक सिंह, जनरल शबेक सिंह ते उन्हां दे हजारां साथियां नूं श्रद्धांजलि भेट करन आई सत्कारयोग गुरु प्यारी साध संगत जी, आओ सब तो पहला फतेह बुलाओ। वाहिगुरु जी का खालसा, वाहिगुरु जी की फतेह। संत बाबा राम सिंह जी खालसा पिंडरां वाले, जेडे दमदमी टकसाल दे मुखी ने, मेरे तो पहला तुसी उन्हां सिंघां तो पूरे सबूतां दे सहित ये सुनिया कि दमदमी टकसाल दी दस्तार किन्ना नूं बजी सी। सो असी बड़े माण नाल कह सकते हैं, मैनू महसूस हुंदा कि जदों भाई साहब कथा करते ने ते संतां दी आवाज़ तुसी सारिया ने सुनी होनी है। बहुत सारे पुराने सिंघां ने जदों ये पूरी लय दे विच कथा करते ने ते संत जरनैल सिंह हुणां दी हू बू आवाज़ इन्हां विचों सुण नूं मिलदी है। सो इन्हां ने बहुत जद्दोजहद देशों विदेशों दे विच और पंजाब दे अंदर कीती है। अज पंजाब मंग करता है कि अज दी नौजवानी नूं संभालण दी बहुत लोड़ है, क्योंकि साध संगत नौजवान अज तक कुराए पै गया और नशियां दे विच वो बर्बाद हो रहा है। मैनू याद है कि जदों पंजाब दे अंदर 40-40 सिवे साडे नौजवानों दे बलदे सी और हर घर दे विच खतरा बनिया पिया सी कि उन्हां दा बच्चा सुरक्षित नहीं, पर उदों असी अपनी बेबसी महसूस करदे सी। पर साध संगत अज कोई गोली का डर नहीं, अज कोई गोली दे नाल नहीं, अज भी पंजाब दे विच 10-10, 15-15 सिवे साडे नौजवानों दे रोज बलदे ने, पर ये सिवे नशियां दा करके अज नौजवानों नूं मोड़न दी बहुत लोड़ है। संत जरनैल सिंह खालसा पिंडरां वालिआं नूं जिन्हां ने वेख्या, जिन्हां ने सुनिया, वो कदी भुल नहीं सकते। पर अज दा नौजवान जिहड़ा इस उडीक दे विच है, जिहड़ा ये सुनना चाहुंदा है, जिहड़ा ये समझना चाहुंदा है कि संत की कहिंदे सी, संतां दा प्रोग्राम की सी, अज उहनां नूं समझाउण दी लोड़ है। साध संगत जी, दरबार साहब के उत्ते हमला होया 1984 के अंदर, अज 31 साल हो गए, पर मैं महसूस किया कि सिखा ने कदे भी बैठ के ये सोचा नहीं कि साढ़े नाल वापरिया की है, ये हमला किन्ने किया, ये साडा नुकसान की होया। असी आपो अपनिया धड़ेबंदियां दे अंदर, चौधर दे अंदर असी एक दूजे नूं मूर्ख कह के उहदे नाल सियाणे बन बन के असी अज इस बर्बादी दे उत्ते आ गए कि जदों असी अपने महान सूरबीरां दी याद मनाउंदे हां, असी उहनां दी बरसी मनाउण दी गल करदे हां, तां पंथ विरोधी लोग जिहड़े साडा मजाक उडाउंदे ने और सड़कां दे उत्ते आउंदे ने,
ਸਾਡਾ ਵਿਰੋਧ ਕਰਦੇ ਨੇ, ਸੰਤਾਂ ਦੇ ਪੋਸਟਰ ਪਾੜਦੇ ਨੇ ਔਰ ਅਸੀਂ ਖਮੋਸ਼ ਹੋ ਕੇ ਵੇਖਦੇ ਰਹਿੰਦੇ ਹਾਂ। ਸਾਧ ਸੰਗਤ ਜੀ, ਦਰਬਾਰ ਸਾਹਿਬ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਰ ਸਾਲ ਸ਼ਹੀਦਾਂ ਦੀ ਯਾਦ ਮਨਾਈ ਜਾਂਦੀ ਹੈ, ਪਰ ਸਾਧ ਸੰਗਤ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਉੱਥੇ ਸਿੱਖ ਉਹਨਾਂ ਦੀ ਆਜ਼ਾਦ ਮਨਾਉਣ ਵਾਸਤੇ ਆਉਂਦੇ ਨੇ, ਪਰ ਕੋਈ ਵੀ ਸਿੱਖ ਜਿਹੜਾ ਉੱਥੇ ਸ਼ਰਧਾ ਦੇ ਨਾਲ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਮੱਥਾ ਨਹੀਂ ਟੇਕ ਸਕਦਾ। ਕੋਈ ਵੀ ਸਿੱਖ ਜਿਹੜਾ ਉੱਥੇ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਸਕਦਾ। ਹਰ ਸਾਲ ਉੱਥੋਂ ਦਾ ਪ੍ਰੋਗਰਾਮ ਇੱਕ ਸਰਕਾਰੀ ਪ੍ਰੋਗਰਾਮ ਬਣ ਕੇ ਰਹਿ ਜਾਂਦਾ। 1984 ਦੇ ਅੰਦਰ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਅਕਾਲ ਤਖਤ ਢਾਹ ਦਿੱਤਾ, ਹਜ਼ਾਰਾਂ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ। ਬਰਨਾਲੇ ਨੇ 1986 ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਫੌਜ ਭੇਜੀ, ਪੁਲਿਸ ਭੇਜੀ ਅਤੇ ਅਸੀਂ ਉਹਨੂੰ ਬਲੈਕ ਥੰਡਰ ਦਾ ਨਾਂ ਦਿੱਤਾ। ਪਰ ਸਾਧ ਸੰਗਤ, ਕੱਲ੍ਹ ਵਾਲਾ ਸੀਨ ਤੁਹਾਨੂੰ ਵੇਖਣਾ ਚਾਹੀਦਾ ਸੀ। ਕੱਲ੍ਹ ਉੱਥੇ ਉਹਨੇ ਸ਼ਰਧਾਲੂ ਨਹੀਂ ਸੀ ਜਿੰਨੀ ਉੱਥੇ ਪੁਲਿਸ ਪ੍ਰਕਰਮਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਹਰ ਡਿਊਟੀ ਦੇ ਉੱਤੇ ਇੱਕ ਟਾਸਕ ਫੋਰਸ ਮੁਲਾਜ਼ਮ ਦੇ ਨਾਲ ਦੋ ਪੁਲਿਸ ਦੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ ਸੀ। ਅਤੇ ਸਾਧ ਸੰਗਤ, ਤੁਸੀਂ ਮੈਨੂੰ ਦੱਸੋ ਕਿ ਕੱਲ੍ਹ ਅਕਾਲ ਤਖਤ ਸਾਹਿਬ ਦੇ ਉੱਤੇ ਜਾਂ ਪ੍ਰਕਰਮਾਂ ਦੇ ਵਿੱਚ ਫੌਜ ਨਹੀਂ, ਪੁਲਿਸ ਨਹੀਂ ਵੜੀ, ਅਸੀਂ ਇਹਨੂੰ ਕਿਹੜਾ ਦਰਜਾ ਦੇਵਾਂਗੇ? ਅੱਜ ਸ਼੍ਰੋਮਣੀ ਕਮੇਟੀ ਜਿਹੜੀ ਇਸ ਪ੍ਰੋਗਰਾਮ ਨੂੰ ਹਰ ਸਾਲ ਇੱਕ ਸਰਕਾਰੀ ਪ੍ਰੋਗਰਾਮ ਬਣਾ ਕੇ ਰੱਖ ਦਿੰਦੀ ਹੈ ਅਤੇ ਜਦੋਂ ਪ੍ਰੋਗਰਾਮ ਸਮਾਪਤ ਹੋ ਜਾਂਦਾ ਸ਼ਾਂਤਮਈ ਢੰਗ ਤਰੀਕੇ ਦੇ ਨਾਲ, ਅਤੇ ਮਗਰੋਂ ਸਾਨੂੰ ਅਜੇ ਤੱਕ ਨਹੀਂ ਪਤਾ ਲੱਗਿਆ। ਪਿਛਲੇ ਸਾਲ ਵੀ ਕਿਰਪਾਨਾਂ ਚੱਲੀਆਂ ਸੀ, ਪਿਛਲੇ ਸਾਲ ਵੀ ਸਿੱਖ ਜ਼ਖਮੀ ਹੋਏ ਸੀ, ਪਰ ਪਤਾ ਇਹ ਲੱਗਿਆ ਕਿ ਕੁਝ ਲੋਕ ਜਿਹੜੇ ਦੁਮਾਲੇ ਬੰਨੇ ਹੋਏ ਸੀ, ਜਿਨ੍ਹਾਂ ਦੇ ਕੇਸ ਕੱਟੇ ਹੋਏ ਸੀ, ਜਦੋਂ ਉਹਨਾਂ ਨੂੰ ਫੜਿਆ ਗਿਆ, ਉਹਨਾਂ ਨੂੰ ਕੁੱਟਿਆ ਗਿਆ, ਫਿਰ ਪੁਲਿਸ ਉਹਨਾਂ ਨੂੰ ਲੈ ਗਈ। ਉਹ ਪੰਜ ਸਿੰਘ ਸੀ, ਉਹ ਪੰਜ ਬੰਦੇ ਸੀ RSS ਦੇ, ਔਰ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਤੁਹਾਨੂੰ ਭੇਜਿਆ ਕਿੰਨੇ ਆ, ਉਹਨਾਂ ਨੇ ਦੱਸਿਆ। ਪਰ ਸਾਧ ਸੰਗਤ, ਕੀ ਤੁਹਾਨੂੰ ਪਤਾ ਕਿ ਉਹ ਜਿਹੜੇ RSS ਨੇ ਬੰਦੇ ਭੇਜੇ ਸੀ, ਉਹਨਾਂ ਬਾਰੇ ਤੁਹਾਨੂੰ ਕਿਸੇ ਨੇ ਦੱਸਿਆ? ਜਿਹੜੇ ਕੱਲ੍ਹ ਵੀ ਉੱਥੇ ਜਿਨ੍ਹਾਂ ਨੇ ਪ੍ਰੋਗਰਾਮ ਹੋਣ ਤੋਂ ਬਾਅਦ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਗੁੰਡਾਗਰਦੀ ਕੀਤੀ, ਉਹ ਵੀ ਸਾਰਾ ਕੁਛ ਇਹੀ ਹੈ, ਉਹੀ ਮੋਨੇ ਨਿਕਲੇ ਨੇ। ਸੋ ਸਾਧ ਸੰਗਤ, ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੁੰਦਾ ਕਿ ਹਰ ਬੁਲਾਰਾ ਸਟੇਜ 'ਤੇ ਬੋਲ ਜਾਂਦਾ, ਆਪੋ ਆਪਣੇ ਜਜ਼ਬਾਤ ਹੁੰਦੇ ਨੇ, ਆਪੋ ਆਪਣਾ ਦਿਮਾਗ ਹੁੰਦਾ, ਉਹਨਾਂ ਦੇ ਹਿਸਾਬ ਦੇ ਨਾਲ ਉਹ ਗੱਲ ਕਰਦਾ ਕਿ ਅਸੀਂ ਇਹ ਜਾਣ ਸਕਦੇ ਹਾਂ ਬਈ ਜਦੋਂ ਸਾਡਾ ਅਕਾਲ ਤਖ਼ਤ ਢਾਹਤਾ, ਸਾਡੇ ਦਰਬਾਰ 'ਤੇ ਫੌਜਾਂ ਚੜ੍ਹਾਤੀਆਂ, ਫਿਰ ਅਸੀਂ ਇਸ ਹਿੰਦੁਸਤਾਨ ਦੇ ਵਿੱਚ ਆਜ਼ਾਦ ਹਾਂ? ਕੀ ਸਾਨੂੰ ਗੁਲਾਮੀ ਦਾ ਅਹਿਸਾਸ ਨਹੀਂ ਕਰਾਇਆ ਗਿਆ? ਅੱਜ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਾਨੂੰ ਇਸ ਹਿੰਦੁਸਤਾਨ ਵਿੱਚ ਇਨਸਾਨ ਮਿਲ ਸਕਦਾ? ਦਿੱਲੀ, ਕਾਨਪੁਰ, ਬੋਕਾਰੋ ਸਾਡੇ ਸਿੱਖਾਂ ਦੇ ਗਲ ਵਿੱਚ ਟਾਇਰ ਪਾ ਕੇ, ਤੇਲ ਪਾ ਕੇ ਕਿਵੇਂ ਸਾੜਿਆ ਗਿਆ, ਕਿਵੇਂ ਤਮਾਸ਼ਾ ਵੇਖਿਆ ਗਿਆ, ਸਾਡੀ ਨਸਲਕੁਸ਼ੀ ਕੀਤੀ ਗਈ। ਪਰ ਸਾਧ ਸੰਗਤ, ਹਿੰਦੁਸਤਾਨ ਦੀ ਕਿਸੇ ਅਦਾਲਤ ਨੇ ਇੱਕ ਵੀ ਦੋਸ਼ੀ ਨੂੰ ਸਜ਼ਾ ਦਿੱਤੀ ਹੈ? ਜੇ ਦਿੱਤੀ ਹੈ ਤਾਂ ਮੈਨੂੰ ਦੱਸ ਦਿਓ ਵੀ ਕਿਹੜਾ ਦੋਸ਼ੀ ਹੈ। ਸੋ ਸਾਧ ਸੰਗਤ, ਅੱਜ ਤੁਹਾਨੂੰ ਕੋਈ ਫੈਸਲਾ ਕਰਨਾ ਪਊਗਾ। ਮੈਂ ਕੱਲ੍ਹ ਵੀ ਉੱਥੇ ਬੇਨਤੀ ਕੀਤੀ ਸੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਮੈਂ 2 ਮਿੰਟ ਬੋਲਿਆ ਸੀ। ਮੈਂ ਉੱਥੇ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਵਾਲਿਓ, ਆਹ ਦੇਖ ਲਓ, ਆਹ ਜਿਹੜਾ ਨੌਜਵਾਨ ਅੱਜ ਇੱਥੇ ਆ ਗਿਆ, ਇਹਨੂੰ ਕਿਸੇ ਨੇ ਸੱਦਿਆ ਨਹੀਂ, ਇੱਥੋਂ ਕੁਛ ਲੱਭਣਾ ਚਾਹੁੰਦਾ, ਇੱਥੋਂ ਕੁਛ ਵੇਖਣਾ ਚਾਹੁੰਦਾ, ਇੱਥੋਂ ਕੋਈ ਅਗਵਾਈ ਚਾਹੁੰਦਾ। ਇਹਨਾਂ ਨੂੰ ਅਗਵਾਈ ਕੌਣ ਦਊਗਾ? ਤੁਸੀਂ ਦਬਾ ਨਹੀਂ ਸਕਦੇ। ਜੇ ਅੱਗ ਦੇ ਉੱਤੇ ਆਪਾਂ ਕੱਪੜਾ ਪਾ ਦਈਏ, ਕੋਲੇ ਮਗਦੇ ਹੋਣ, ਤੇ ਤੁਸੀਂ ਮੈਨੂੰ ਦੱਸੋ ਵੀ ਧੂੰਆਂ ਨਿਕਲੂਗਾ ਕਿ ਨਹੀਂ ਨਿਕਲੂਗਾ, ਅੱਗ ਬਲੂਗੀ ਕਿ ਨਹੀਂ ਬਲੂਗੀ, ਇਹ ਦਬਾਇਆ ਨਹੀਂ ਜਾ ਸਕਦਾ।
संत जरनैल सिंह ने जिहड़ी सानू सोच दित्ती, जिहड़ा सानू प्रोग्राम दित्ता, उहनू कदी रोकिया नहीं जा सकदा। असी टाल मटोला जिन्ना मर्जी कर लईए, असी आसे पासे जिवें मर्जी भज लईए, पर जिन्ना चिर वह जिहड़ी सोच है वह किसी मकाम दे उत्ते, वह किसी मंजिल दे उत्ते नहीं पहुँचती। तो मैं समझदा कि आ जिहड़े हुण उत्थे जम्मू कश्मीर के अंदर साडे नौजवान नूं गोली वजी, किते गुरु ग्रंथ साहब नूं चोरी कीता, किते अग लाई, साडियां जथेबंदियां फटाफट असीं भज के जाने हां क्योंकि सानूं दुख हुंदा है। पर साध संगत इह किन्ना चिर बर्दाश्त करदे रहांगे? अक्सर सानूं इहदा पक्का हल कोई ना कोई लभना पैंदा है। और जिहड़ा बंदा इस गल नूं इस सोच नूं लै के तुरदा है, असीं उहदा मखौल उडाउणे आ। गल सिमरनजीत सिंह मान दी है, साध संगत सिमरनजीत सिंह मान ने जो सिख कौम वास्ते कर दिता वह हर बंदा नहीं कर सकता, जो संत जरनैल सिंह ने कर दिता वह हर बंदा नहीं कर सकता, जो भाई मरीक सिंह ने कर दिता वह हर बंदा नहीं कर सकता, जो जनरल छबेक सिंह ने कर दिता वह हर बंदा नहीं कर सकता। जे असी कर नहीं सकते, असी बराबर नहीं आ सकते, तो मैं कहना कि असी किसी नूं चंगा जरूर कहीए। अज सिमरनजीत सिंह मान ने जो दुनिया दे विच सिखां दा केस चुकिया, भाई साहब जांदे ने अमेरिका, कनेडा, इंग्लैंड, उत्थे पता लगदा सिमरनजीत सिंह मान की है। अज सिमरनजीत सिंह मान साडे पंजाब दे किसे बच्चे नूं चिट्ठी दे देवे अपनी चिट्ठी, उत्थे पक्का हो जांदा है। ते प्रकाश सिंह बादल मैनूं इक मुंडा पक्का करा के विखावे, ये कोई गल है? सिमरनजीत सिंह मान ने सिखां दी लड़ाई UNO तक पहुंचा दित्ती, अज इस मकाम दे उत्ते सिमरनजीत सिंह मान खड़े है कि उत्थे सिमरनजीत सिंह मान नूं एज एक सिखां दा लीडर और एज एक सिखां दे देश वजों सानूं मानता देंदे ने दूजे देश। जदों उत्थे कोई पंजाब की गल हुंदी है, हिंदुस्तान की गल हुंदी है, तो उत्थे सिमरनजीत सिंह मान की नहीं साडी सिख कौम की गल हुंदी है। आ पिछे दे चीन ने एक बयान दिता, इंडिया ते चीन का समझौता होने लग्या, जिहड़ा लेह लद्दाख का इलाका सी उहदा झगड़ा सी उहदा फैसला होगा, जिवें मोदी हुण बंगलादेश करके आया, उत्थे बयान आया भई एक मीटिंग बैठूगी भी किहड़ा इलाका कित्थों तक कीदा। ते जदों सिमरनजीत सिंह मान नूं पता लग्या ते सिमरनजीत सिंह मान ने चीन दे प्रधानमंत्री नूं चिट्ठी लिखी कि ये जिहड़े इलाके दी तुसीं गल करन लगे हो हिंदुस्तान दे नाल, ये गल तां होगी ये जिन्ना चिर सिखां नूं विच नुमाइंदा नहीं बिठाया जाऊगा, उन्ना चिर नहीं हो सकती, क्योंकि इस जगह दे उत्ते ਇਹ ਭਾਰਤ ਦਾ ਰਾਜ ਨਹੀਂ ਰਿਹਾ, ਇੱਥੇ ਸਿੱਖਾਂ ਦਾ ਰਾਜ ਰਿਹਾ, ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਇੰਡੀਆ ਦਾ ਹਿੱਸਾ ਨਹੀਂ ਸੀ। ਇਸ ਕਰਕੇ ਇਹ ਜਗ੍ਹਾ ਸਾਡੀ ਹੈ, ਜਦੋਂ ਤੁਸੀਂ ਇਸ ਜਗ੍ਹਾ ਦਾ ਫੈਸਲਾ ਕਰਨਾ ਉਦੋਂ ਸਿੱਖਾਂ ਦਾ ਨੁਮਾਇੰਦਾ ਵਿੱਚ ਬਿਠਾਉਣਾ ਬਹੁਤ ਜ਼ਰੂਰੀ ਹੈ। ਅਤੇ ਉਸ ਚਿੱਠੀ ਨੇ, ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਨੇ ਸਾਧ ਸੰਗਤ ਉਹ ਗੱਲ ਉੱਥੇ ਦੀ ਉੱਥੇ ਰੋਕ ਦਿੱਤੀ, ਅੱਜ ਵੀ ਖੜੀ ਹੈ। ਸੋ ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ, ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੁੰਦੇ ਸੀ ਨਾ, ਅਸੀਂ ਲੋਕ ਹੀ ਮਗਰ ਸੀ ਸਾਰੇ, ਪਰ ਬਹੁਤ ਸਾਰੇ ਲੋਕ ਜਿਹੜੇ ਸਿੱਖ ਸੀ ਉਹ ਸੰਤ ਜਰਨੈਲ ਸਿੰਘ ਖਾਲਸਾ ਦਾ ਠੋਕ ਕੇ ਵਿਰੋਧ ਕਰਦੇ ਸੀ, ਪਤਾ ਨਾ ਤੁਹਾਨੂੰ, ਠੋਕ ਕੇ ਵਿਰੋਧ ਕਰਦੇ ਸੀ। ਪਰ ਸਰਦਾਰ ਜਦੋਂ ਸੰਤ ਜਰਨੈਲ ਸਿੰਘ ਨੇ, ਭਾਈ ਮਰੀਕ ਸਿੰਘ ਨੇ, ਜਨਰਲ ਛਬੇਕ ਸਿੰਘ ਨੇ, ਉਹਦੇ ਸਾਥੀਆਂ ਨੇ ਹਿੰਦੁਸਤਾਨ ਦੀ ਫੌਜ ਦਾ ਮੂੰਹ ਘੁਮਾ ਦਿੱਤਾ, ਤੇ ਸਾਧ ਸੰਗਤ ਜੀ ਦੁਨੀਆ ਦੰਗ ਰਹਿ ਗਈ ਸੀ। ਔਰ ਜਿਹੜਾ ਵਿਰੋਧ ਕਰਦਾ ਸੀ ਵੀ ਉਹ ਵੀ ਸੰਤਾਂ ਦੀ ਸੋਚ ਦੇ ਪੈਰਾਂ ਵਿੱਚ ਡਿੱਗਿਆ ਸੀ। ਸੋ ਆਓ ਅੱਜ ਨੁਕਤਾਚੀਨੀ ਬੰਦ ਕਰੀਏ, ਅੱਜ ਅਸੀਂ ਇਕੱਠੇ ਹੋਈਏ, ਜਿੱਥੋਂ ਕੁ ਤੱਕ ਸਾਡੀ ਸੋਚ ਹੈ ਅਸੀਂ ਉਨੇ ਕੁ ਕਦਮ ਪੁੱਟੀਏ। ਕੋਈ ਕੰਮ ਵੱਧ ਕਰ ਸਕਦਾ, ਕੋਈ ਘੱਟ ਕਰ ਸਕਦਾ, ਪਰ ਅਗਵਾਈ ਸਿੱਖਾਂ ਨੂੰ ਕਿਸੇ ਦੀ ਕਬੂਲ ਕਰਨੀ ਪੈਣੀ ਹੈ। ਜੇ ਦਮਦਮੀ ਟਕਸਾਲ ਦੀ ਗੱਲ ਕਰਾਂ ਮੈਂ, ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਹੈੱਡਕੁਆਟਰ ਹੈ ਸਾਡਾ ਮਹਿਤਾ ਚੌਂਕ, ਜਿੱਥੋਂ ਕਦੀ ਸਰਕਾਰ ਕੰਬਦੀ ਸੀ, ਅੱਜ ਸਰਕਾਰ ਦੇ ਨੁਮਾਇੰਦੇ ਉੱਧਰ ਖੁਸ਼ ਹੋ ਕੇ ਜਾਂਦੇ ਨੇ, ਅੱਜ ਉੱਧਰ ਖੁਸ਼ ਹੋ ਕੇ ਜਾਂਦੇ ਨੇ, ਅੱਜ ਉੱਥੋਂ ਹਿੰਦੁਸਤਾਨ ਨੂੰ ਕੋਈ ਖਤਰਾ ਨਹੀਂ। ਅੱਜ ਜੇ ਖਤਰਾ ਦਮਦਮੀ ਟਕਸਾਲ ਤੋਂ,
ਉਹ ਇੱਥੋਂ ਹੋ ਸਕਦਾ ਕਿਉਂਕਿ ਭਾਈ ਰਾਮ ਸਿੰਘ ਨਾ ਵਿਕਿਆ ਨਾ ਕਿਸੇ ਦੇ ਮਗਰ ਲੱਗਾ, ਇਹਨੇ ਹਮੇਸ਼ਾ ਸੱਚ ਦੀ ਗੱਲ ਕੀਤੀ ਹੈ, ਇਹਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਹੈ, ਕੌਮ ਦੀ ਗੱਲ ਕੀਤੀ ਹੈ। ਜੇ ਦਮਦਮੀ ਟਕਸਾਲ ਦੀ ਸਿੱਖ ਕੌਮ ਨੂੰ ਅਗਵਾਈ ਚਾਹੀਦੀ ਹੈ ਤੇ ਫਿਰ ਸੰਤ ਬਾਬਾ ਰਾਮ ਸਿੰਘ ਖਾਲਸਾ ਪਿੰਡਰਾਂ ਵਾਲੇ ਸਾਡੇ ਮੁਖੀ ਨੇ, ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਤੇ ਜੇ ਸਿਆਸੀ ਅਗਵਾਈ ਦੀ ਗੱਲ ਕਰਨੀ ਹੈ ਤੇ ਫਿਰ ਸਾਧ ਸੰਗਤ ਜੀ 10 ਦਿਨ ਦੀ ਮੀਟਿੰਗ ਕਰ ਲਓ, ਬੈਠ ਲਓ, ਆਪਣੇ ਭਰਮ ਭੁਲੇਖੇ ਕੱਢ ਲਓ। ਕਿਹੜਾ ਬੰਦਾ ਕੌਮ ਨੂੰ ਸਿਆਸੀ ਅਗਵਾਈ ਦੇ ਸਕਦਾ? ਸਾਨੂੰ ਉਹਦੇ ਮਗਰ ਇੱਕੋ ਜੁੱਟ ਹੋ ਕੇ ਤੁਰਨਾ ਚਾਹੀਦਾ। ਅਸੀਂ ਨੁਕਤਾਚੀਨੀ ਕਰਕੇ ਆਪਣੇ ਪੈਰਾਂ ਵਿੱਚ ਆਪ ਘਵਾੜਾ ਮਾਰ ਕੇ ਅੱਜ ਅਸੀਂ ਲੱਭਦੇ ਹਾਂ, ਸਾਨੂੰ ਆਜ਼ਾਦੀ ਮਿਲੇ, ਸਾਨੂੰ ਖਾਲਿਸਤਾਨ ਮਿਲੇ, ਐਂ ਨਹੀਂ ਮਿਲਣਾ। ਮੈਂ ਕਹਿੰਦਾ ਮੇਰਾ ਵਿਸ਼ਵਾਸ ਹੈ ਕਿ ਜਦੋਂ ਕੌਮ ਇਕੱਠੀ ਹੁੰਦੀ ਹੈ, ਜਦੋਂ ਪੰਥ ਇਕੱਠਾ ਹੁੰਦਾ ਹੈ ਤੇ ਫਿਰ ਦੁਨੀਆ ਦੇ ਕਾਨੂੰਨ ਬਦਲ ਜਾਂਦੇ ਨੇ। ਮੈਂ ਇੱਕ ਤਜਰਬਾ ਕੀਤਾ, ਜਦੋਂ ਰਾਜੋਵਾਣੇ ਨੂੰ ਫਾਂਸੀ ਹੋਈ 31 ਤਰੀਕ ਨੂੰ ਫਾਂਸੀ ਲੱਗਣੀ ਸੀ, ਅਕਾਲ ਤਖਤ ਸਾਹਿਬ ਦੇ ਉੱਤੋਂ ਹੁਕਮ ਆ ਗਿਆ ਬਈ ਸਾਰੀ ਸਿੱਖ ਸੰਗਤ ਪਾਠ ਕਰੇ, ਆਪਣੇ ਘਰਾਂ ਦੇ ਉੱਤੇ ਕੇਸਰੀ ਝੰਡੇ ਲਾਵੇ। ਪਰ ਦੂਜੇ ਪਾਸੇ ਸਿੱਖ ਕੌਮ ਦਾ ਬੱਚਾ ਦੇਸ਼ ਵਿਦੇਸ਼ ਦੇ ਵਿੱਚ ਬੈਠਾ, ਉਹ ਨਹੀਂ ਸੀ ਚਾਹੁੰਦਾ ਕਿ ਰਾਜੋਵਾਣੇ ਨੂੰ ਫਾਂਸੀ ਲੱਗੇ। ਉਹ ਪੈਰਾਂ ਤੇ ਆਪਣੇ ਖੜਾ ਹੋਇਆ, ਭਾਵੇਂ ਉਹ ਕਿਸੇ ਪਾਰਟੀ ਵਿੱਚ ਸੀ, ਕੋਈ ਕਾਂਗਰਸੀ ਸੀ, ਕੋਈ ਕਿਸੇ ਪਾਰਟੀ 'ਚ ਸੀ, ਇਹ ਮਸਲਾ ਨਹੀਂ ਸੀ, ਗੱਲ ਕੌਮ ਦੀ ਸੀ, ਗੱਲ ਇਕੱਠ ਦੀ ਸੀ। ਲੋਕ ਸੜਕਾਂ 'ਤੇ ਆਏ ਔਰ ਅਸੀਂ ਇੱਕ ਕਮੇਟੀ ਬਣਾਈ। ਜਦੋਂ ਇਹ ਫੈਸਲਾ ਅਕਾਲ ਤਖ਼ਤ ਹੋਇਆ, ਅਸੀਂ 8 ਮੈਂਬਰੀ ਕਮੇਟੀ ਨੇ ਇੱਕ ਫੈਸਲਾ ਦਿੱਤਾ, ਇੱਕ ਪ੍ਰੋਗਰਾਮ ਦਿੱਤਾ ਪੰਜਾਬ ਬੰਦ ਦਾ, 3 ਮਾਰਚ ਕੱਢਣ ਦਾ ਐਲਾਨ ਕੀਤਾ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ, ਅਨੰਦਪੁਰ ਸਾਹਿਬ ਤੋਂ ਔਰ ਦਮਦਮਾ ਸਾਹਿਬ ਤੋਂ। ਅਤੇ ਸਿੱਖ ਹਨੇਰੀਆਂ ਝੁੱਲ ਗਈਆਂ ਔਰ ਸਰਕਾਰ ਘਬਰਾ ਗਈ, ਬਾਦਲ ਭੱਜੇ ਦਿੱਲੀ ਵੱਲ। ਔਰ ਸਾਧ ਸੰਗਤ ਜਦੋਂ CID ਨੇ ਰਿਪੋਰਟ ਦਿੱਤੀ ਬਈ 29 ਤਰੀਕ ਨੂੰ ਪਟਿਆਲੇ ਦੀ ਜੇਲ੍ਹ ਦੇ ਬਾਹਰ 29 ਲੱਖ ਸਿੱਖ ਇਕੱਠਾ ਹੋ ਰਿਹਾ ਤੇ ਸਰਕਾਰ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ, ਉੱਥੇ ਕਾਨੂੰਨ ਨੂੰ ਬਦਲਣਾ ਪਿਆ, ਰਾਜੋਵਾਣੇ ਦੀ ਫਾਂਸੀ ਸਟੇ ਹੋਈ। ਉਹ ਦੇਖ ਲਓ ਰਾਜੋਵਾਣਾ ਅੱਜ ਵੀ ਜਿਉਂਦਾ ਬੈਠਾ। ਔਰ ਇਹਦੇ ਬਦਲੇ ਸਾਨੂੰ ਅਕਾਲ ਤਖ਼ਤ ਸਾਹਿਬ ਦੇ ਉੱਤੋਂ, ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸਾਨੂੰ ਜਥੇਦਾਰ ਸਾਹਿਬ ਪੰਜ ਸਿੰਘ ਸਾਹਿਬਾਨਾਂ ਨੇ ਸੱਦਿਆ ਔਰ ਕਹਿੰਦੇ ਬਈ ਤੁਸੀਂ ਅਕਾਲ ਤਖ਼ਤ ਸਾਹਿਬ ਦੇ ਪ੍ਰੋਗਰਾਮ ਦਾ ਉਲੰਘਣਾ ਕਰਦੇ ਹੋ, ਇਸ ਕਰਕੇ ਪ੍ਰੋਗਰਾਮ ਵਾਪਸ ਲਓ, ਨਹੀਂ ਤਾਂ ਤੁਹਾਨੂੰ ਅਕਾਲ ਤਖ਼ਤ ਸਾਹਿਬ ਤੋਂ ਸਜ਼ਾ ਲੱਗੂਗੀ। ਅਸੀਂ ਬੜੀਆਂ ਬੇਨਤੀਆਂ ਕੀਤੀਆਂ ਜਥੇਦਾਰ ਸਾਹਿਬ ਨੂੰ ਕਿ ਜਥੇਦਾਰ ਸਾਹਿਬ ਅਸੀਂ ਅਕਾਲ ਤਖ਼ਤ ਦੇ ਹਮਾਇਤੀ ਹਾਂ, ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਤੁਹਾਡੇ ਪ੍ਰੋਗਰਾਮ ਵਿੱਚ ਵਾਅਦਾ ਕੀਤਾ, ਤੁਹਾਡੀਆਂ 100 ਮਜਬੂਰੀਆਂ ਹੋ ਸਕਦੀਆਂ ਸਾਨੂੰ ਪਤਾ, ਪਰ ਅੱਜ ਕੌਮ ਚਾਹੁੰਦੀ ਹੈ ਕਿ ਰਾਜੋਵਾਣੇ ਨੂੰ ਫਾਂਸੀ ਨਾ ਲੱਗੇ। ਕਹਿੰਦੇ ਜੇ ਤੁਸੀਂ ਨਹੀਂ ਮੰਨੋਗੇ ਅਸੀਂ ਤੁਹਾਨੂੰ ਸਜ਼ਾ ਲਾ ਦੇਵਾਂਗੇ। ਸਾਧ ਸੰਗਤ ਜਦੋਂ ਇਹ ਗੱਲ ਹੋਈ ਤੇ ਮੈਂ ਹੱਥ ਜੋੜ ਕੇ ਖੜ ਗਿਆ, ਮੈਂ ਸਿੰਘ ਸਾਹਿਬ ਅਸੀਂ ਕੌਮ ਦੇ ਨਾਲ ਹਾਂ, ਅਸੀਂ ਰਾਜੋਵਾਣੀ ਨੂੰ ਫਾਂਸੀ ਨਹੀਂ ਲੱਗਣ ਦੇਣੀ। ਇਸ ਮਸਲੇ ਦੇ ਵਿੱਚ ਤੁਸੀਂ ਸਾਨੂੰ 10 ਵਾਰਾਂ ਵੀ ਅਕਾਲ ਤਖ਼ਤ ਸਾਹਿਬ ਤੇ ਸੱਦ ਲਓਗੇ ਅਸੀਂ ਤੁਹਾਡਾ ਹੁਕਮ ਮੰਨਾਂਗੇ, ਪਰ ਫੈਸਲਾ ਵਾਪਸ ਨਹੀਂ ਲੈ ਸਕਦੇ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਕੌਮ ਇਕੱਠੀ ਹੋਵੇ। ਮੈਂ ਇੱਕ ਹੋਰ ਬੇਨਤੀ ਕਰਾਂ, ਇੱਕ ਬਜ਼ੁਰਗ ਦੀ ਮੌਤ ਹੋਈ, ਬੜਾ ਟਕਸਾਲੀ ਬਜ਼ੁਰਗ ਸੀ, ਉੱਥੇ ਵੱਖਰੇ ਵੱਖਰੇ ਬੁਲਾਰਿਆਂ ਨੇ ਸ਼ਰਧਾਂਜਲੀਆਂ ਦਿੱਤੀਆਂ ਤੇ ਸਮਾਪਤੀ ਹੋ ਗਈ, ਦੇਗ ਵੰਡਣ ਲੱਗ ਪਏ ਗ੍ਰੰਥੀ ਸਿੰਘ। ਤੇ ਇੱਕ ਸਧਾਰਨ ਜਿਹਾ ਬੰਦਾ ਉੱਠ ਕੇ ਵਿੱਚੋਂ ਕਹਿੰਦਾ, ਭਾਈ ਸਾਹਿਬ 2 ਮਿੰਟ ਮੈਂ ਬੋਲਣਾ, ਮੈਨੂੰ ਟਾਈਮ ਦਿਓ। ਉਹ ਕਹਿੰਦੇ ਨਹੀਂ ਭਾਈ, ਹੁਣ ਸਮਾਪਤੀ ਹੋ ਗਈ ਆ, ਹੁਣ ਤਾਂ ਦੇਗ ਵੰਡਾਂਗੇ। ਕਹਿੰਦਾ ਮੈਂ ਇੱਕ ਬੜੀ ਵਧੀਆ ਗੱਲ ਕਹਿਣੀ ਚਾਹੁੰਦਾ, ਮੈਨੂੰ 2 ਮਿੰਟ ਦਾ ਟਾਈਮ ਦਿਓ। ਉਹ ਕੁਝ ਬੰਦਿਆਂ ਨੇ ਕਿਹਾ, ਭਾਈ ਤੂੰ 2 ਮਿੰਟ ਦਾ ਇਹਨੂੰ ਟਾਈਮ ਦੇ ਦੇ, ਕੀ ਕਹਿੰਦਾ ਇਹਦੀ ਗੱਲ ਸੁਣ। ਉਹਨੂੰ ਟਾਈਮ ਦਿੱਤਾ ਗਿਆ, ਉਹ ਮਾਈਕ ਤੇ ਆਇਆ, ਉਹ ਖੜਾ ਹੋ ਕੇ ਬੋਲਿਆ ਤੇ ਕੀ ਬੋਲਦਾ ਖਿਆਲ ਨਾਲ ਸੁਣੋ। ਉਹ ਕਹਿੰਦਾ ਨਾ ਦਿਓ ਸ਼ਰਧਾਂਜਲੀਆਂ, ਸ਼ਰਧਾਂਜਲੀਆਂ 'ਚ ਕੀ ਪਿਆ। ਜਦੋਂ ਉਹਨੇ ਆਹ ਗੱਲ ਆਖੀ, ਜਿਹੜੇ ਮੇਰੇ ਵਰਗੇ ਬੋਲ ਕੇ ਗਏ ਤੜਫਣ ਲੱਗ ਗਏ ਵੀ ਇਹ ਤਾਂ ਸਾਡੇ ਵਿਰੁੱਧ ਬੋਲਣ ਲੱਗ ਗਿਆ। ਉਹ ਕਹਿੰਦਾ ਰੁਕ ਜਾਓ ਭਾਈ, ਹਿੱਲ ਜੁਲ ਨਾ ਕਰੋ, ਅਗਲੀ ਗੱਲ ਸੁਣੋ। ਨਾ ਦਿਓ ਸ਼ਰਧਾਂਜਲੀਆਂ, ਸ਼ਰਧਾਂਜਲੀਆਂ 'ਚ ਕੀ ਪਿਆ। ਕਹਿੰਦਾ ਜੇ ਪੰਥ ਇਕੱਠਾ ਹੋ ਜਾਏ,
समझो मरण वाला जीव पिया ते सा संगत अज यही गल है अज तुसी श्रोमणी कमेटी की आस रखोगे अज तुसी तख्तां दे जथेदारां दी आस रखोगे अज तुसी बादल दी आस रखोगे ते पंथ कट्ठा नहीं जी हो सकता अज जिन्हां ने मारां खादियां अज जिन्हां ने कुट्टां खादियां जिन्हां दे नुकसान होए ने जिन्हां दे पुत मरे ने जिन्हां ने तथीए तले ने मैं कहना आओ अज एक प्लेटफार्म दे उत्ते तो मैं वेखदा फिर किदां आजादी नहीं मिलती किदां साडे धर्म वल कोई अख पुट के वेखदा ते मैं आखर दे विच जिथे मैं भाई राम सिंह उन्हां दा बहुत धन्नवाद करदा उत्थे मैं शहीदां नूं इही श्रद्धांजलि भेट करदा कि कृपा करके परमात्मा सानू जिहड़े संत जरनैल सिंह दे पूरने ने आ पूरनियां दा बड़ा रौला पूरने आपां कह दे दिंदे आ पर संत जरनैल सिंह भिंडरां वाले दे पूरने सुन लो उन्हां नूं वक्खरे देश की गल की है उन्होंने आजादी की गल की है उन्होंने खालिस्तान की गल की है और ये पर्दा बिल्कुल ना पाओ पर यह खालिस्तान अज असी हथियार नाल नहीं अज असी विचार नाल असी लोगों के कठ दे नाल इनू पैदा करना चाहते हैं ये वास्ते सानू हमला मारना चाहिए एदो सची सुची श्रद्धांजलि संत जरनैल सिंह भाई अमरीक सिंह जरनल सुबेक सिंह ते उन्हां दे साथियों होर कोई नहीं हो सकती बोलदे कोई गलती हो माफी चाहुंदा वाहिगुरु जी का खालसा वाहिगुरु जी की फतेह।